ਮੇਰੇ ਕੋਲ ਨਾ ਰੋਜ਼ ਰੋਜ਼ ਗਵਾਡੀਆਂ ਦੇ ਲੂ ਪਾਣੀ ਨਹੀਂ ਭਰ ਕੇ ਲਿਆਇਆ ਜਾਂਦਾ, ਜਾ ਕੇ ਮੋਟਰ ਠੀਕ ਕਰਾ ਲਾਗਲੇ ਮੂੰਹ ਤੇ ਗੱਲ ਨਾ ਕਰਨ ਨਾ ਤੇ ਕੰਡੂ ਪਿੱਛੋਂ ਆਸਨ ਰੋਜ਼ ਬਾਲਟੀ ਚਾ ਕੇ ਸਾਡੇ ਲਿਆ ਜਾਂਦੀ ਏ। ਉਹ ਮੈਂ ਮਿਸਤਰੀ ਨੂੰ ਕੱਲ ਮੋਟਰ ਦੇ ਆਇਆ, ਉਹ ਅੱਜ ਨਹੀਂ ਲੱਭਣੀ, ਉਹ ਦੰਮੀ ਲੱਭਣੀ, ਉਹਦੇ ਬੈਰਾਂ ਕੀ ਸਾਰੇ ਜਾਮ ਹੋਏ ਹੋਏ ਤੇ ਦੁਬਾਰਾ ਵੈਂਡ ਹੋਸੀ ਸਾਰੀ। ਮੜ ਤੂੰ ਜਾ ਕੇ ਗਵਾਂਡੀ ਲੋ ਹੁਣ ਪਾਣੀ ਭਰ ਕੇ ਲੈ ਕੇ ਆਵੀਂ, ਮੈਂ ਕੋਈ ਨਹੀਂ ਜਾਣਾ ਗਾਂ ਟੋਰ। ਮੈਂ ਵਗ ਜਾਸਾ, ਮੈਂ ਕਿਹੜਾ ਥੱਕਦਾ ਪਿਆ। जुर्माना पंदा पिया किस तरीके मैं 80,000 रुपया दे, मैं आपकी जान छड़ावा। मैं कलोटी धोले बैठा बिलकुल दाने लै मेरे को। पिछले साल तू लगा है तो साड़ी गां छड़ के लेके भाग गया, हुण साडे दाने कड्डू है। नहीं नहीं यार, जेड़ा तू सोच रहे हो बिलकुल गलत है। जो मैं सोच रहा बिलकुल सही सोच रहा। और रमजी भरा जे चोर है तो मैनू दे दी तबीयत, मैं साफ करना। चिमिया तू जा, घंटा ठहर के आ जावी, मैं तेन दाने दे छड़सा। ते नाले ए चोर नहीं, ए मेरा साला है, ते मेरे घर आया है, मैं जरा इन इज्जत कर लवा। ठीक है, तू इज्जत मुड़े दी चंगी करी ते मैं मुड़ घंटे नु आ जासा। ठीक है, ए तोड़ा पिया ही मेरा, रख दे रख दे रख। चल भाई, ओ खोते दे दंदा आले आ, ओ चोर आ, ओ नकारे आ, तू जेड़े काम आया खोता मैनू सारी समझ आई खोती। ऐदे आ, ओ यार ऐदे आ। मैं हां कलमू यार, तू साडे मगरू क्यों नहीं लांदा, क्यों सानू उजाड़ा फेरी खलोता है तू? हैं, मैनू समझ आई खलोती, तू इत्थे की काम करन आया है? ओ यार मैं इत्थे बड़ा जरूरी काम आया। मैनू समझ आई खलोती जरूरी काम है, तेनू दाणियां दी लोड़ बड़ी खलोती है, तू दाणे लवण आया है ते तू आ भड़ोली दे कोल खलोता है। बहन तेरी जेड़ी है ओ तोड़ा लवण गई है, तू इत्थे भड़ोली दे कोल खलोता है। ओ नहीं नहीं, ऐसी नहीं गल, ऐसी गल ही है। झूठ बोली जाने के दाने तो कोई रोला ही कोई नहीं। दाने दा रोला कोई नहीं, तो मुड़ भड़ोली दे ओले क्यों खलोता होया है? ए उड़ीकदा पिया भी तू तोड़ा लेके आवे, मैं दाने दा बरा तो मुड़ सड़ के निकला। रमजी इंदे को नुकसान हो गया ता भड़ोली दे को लुका बैठा है। रम्मू जड़ा है ना बाकरे दा, ओंदी खोती इंदे को मर गई है कि ते मेरे को 80,000 रुपया लवण आया उधारा।
80,000 रुपया लवन आया खड़ोता। मैं तो समझा थोड़ा जे नुकसान करूए मन दाने दा लऊए। क्यों है पिछले साल साढ़ी 1.5 लाख रुपये की पूरी गां आई जेड़ी तू हड़प कर गया तो हूँ 80,000 रुपया लैके हजम करूँ। बनवैया साहब दान तू दफा करो वेट गई हूँ 80,000 रुपया दे तो मेरी जान छड़ा नहीं तू ना मैनू फटना ही। पहली गल तो यह है तू उत्थे फदीवें और फटीवें तेरे नाल होवे चंगा। दूसरी गल यह है कि मैं इत्थे बैंक ते बैठा हुआ जेड़ा रुपया लवन आ गया। ओ बिरा तो बैणा दे घरों पानी नहीं पींदे। ओ किस किस्म दा बिरा है? ओ बैण दे घरों गां चोरी करके लै गया हट के हुण रुपया लवन आया खोता। ओ होर बिरा होंदे जेड़े नहीं बैणा दे घरों खांदे पींदे। मां ते तू रोटी भी खासा ते नाल 80,000 रुपया भी लैके जासा। मैं तेरा नासा भी बनसा। रमजी नासा बनने की जरूरत कोई नहीं है। मेरा भरा मजबूरी चाहेगा 80,000 रुपया किसी पास उफाड़ कर मेरे भरा दे अभी दे अज्जो। वाह भाई वाह हूने थोड़ी देर पहले कंबदी पई है हूने जोश चाई खड़ोती है अगे मेरे को डरदी पई है हूं तेरा डर भी काल ना लत्ता खड़ोता। डरन की गल कोई नहीं है मेरा भरा फसे खड़ोता है ते इनू काट हीको देख मेरा भरा है इंदरा कोई वादा घाटा हो गया तो मैं किन्ना कटे मच्छा चू है। तू उसे गां दे विचों है जेड़ी इस वेच छड़ी पिछले साल। भावे गां मेरी मां चबना तो बा मज नु मेरी मां चबना असि फसे खलोते तो सानू इस मुसीबत चू कढ़ दे। ओ हुण मैनू दसो तो सही तुहाडे गल के गलावा पिया कुत्ता मैं कढ़णा है। ओ तैनू दसिया तां ए रम्मू बाकरे दा नहीं ओंदी मैं खोती नु मारिया तो मौक ते मर गई है। पिछली बारी मैं तेरे आखे लग के एक कट्टा वेचिया मेरे प्यो ने मेनू कन फदा के मारिया हा उसे नहीं वेखिया कि मेरा पुत्र जवान मेरे जेड़ा है और शादी शुदा है। ठीक है तू मेरे प्राण 80,000 रुपया नहीं ना करके देने है तो मैं आदे पतरेर फखरी वाले जांदी पेगी तो उंदे कोल 80,000 रुपया लिया कि तादे प्राण देसा पई। खबरदार फखरी वाले नहीं जाना मेरी शादी तो पहले तेरी उंदे नाल मंगनी होई होई आई मैं तो बंदा नहीं चंगा लगता है कख भी ओ किसे शादी फौतगी ते गया खलोता मैनू नहीं बंदा तो तू उंदे कोल जाके पैसे मंगू है। जे तेनू इन्नी गैरत आई खलोती हैगी ना ते शाम तक मैं 80,000 रुपया करके दे ते मैं उदे नहीं जांदी हैगी। ओ मेरी बहन मेरी खातिर लालू पठान कोल पैसे मंगने पै गए ना उधर लगी जासी तू तो मोड़ी फखरी दी गल करंदा पिया। चुप करे मुंह न मार ओ वास्ता खुदा दे किसे पासे ना जा मैं कोई अरेंजमेंट करना। भूतना भरा मैं अंदर चल मैं 200 बना के तो बुरान पुआवा ठंडा। हां हां चल इस परेशानी 200 ही बनदा। हां चल ओए अख बचा के इनू लै जावे किदे मेरे पियो इनू वेख लिया तुहानु दोवां नु छंग से नहीं वेखदा ओ चल आ मेरा भरा मेरा पियो मैनू भी छंगण खलो रस हुण दसो की करा। मैनू पता लग सी मेरे को गिद्दड़ सिंह है मैं तेरी अंदर दी गल बोझ ली करा। तेनू बड़ा पता क्यों मेरा मूड खराब है आंढ गुआंढी सारे कुर्बानियां करदे पैने ते तू हुंदे सुंदे नहीं कुर्बानी करदा पर तू एडा शूम बणिया खलोता मैं चाहती लोग सानू गल्लां करन इतना कुछ होने के बावजूद भी इन्हें कुर्बानी नहीं की।
ਅਸਲਾਮੁਅਲੈਕੁਮ ਚਾਚਾ ਫਲਕ ਜੀ। ਵਾਲੇਕੁਮ ਸਲਾਮ। ਕੀ ਸੋਚੀ ਜਾਂਦਾ? ਕੁਝ ਨਹੀਂ ਯਾਰ, ਤੁਸੀਂ ਦੱਸੋ ਕਿਵੇਂ? ਖੈਰੀ ਖੈਰੀ ਆਏ ਜੀ। ਯਾਰ ਅਸੀਂ ਖੈਰੀ ਆਇਆ। ਤੇਰੇ ਕੋਲ ਕੋਈ ਛੋਟਾ ਜਿਹਾ ਬੱਕਰਾ ਜਾਂ ਲੇਲਾ ਜਾਂ ਕੋਈ ਦੁੰਬਾ ਸ਼ੁੰਬਾ ਕੋਈ ਨਹੀਂ ਖੜਾ? ਨਹੀਂ ਯਾਰ, ਬੱਕਰਾ ਦੁੰਬਾ ਮੇਰੇ ਕੋਲ ਕੋਈ ਨਹੀਂ ਖੜਾ। ਯਾਰ ਅਸੀਂ ਕੁਰਬਾਨੀ ਕਰਨੀ ਆਏ। ਆਹ ਮੇਰੀ ਸਵਾਨੀ ਮੈਨੂੰ ਜ਼ਲੀਲ ਕੀਤੀ ਕਰੀ, ਮੈਂ ਕਿਹਾ ਚਲੋ ਆਉਂਦੀ ਵਾਰੀ ਆਪਾਂ ਕਰ ਲਈ ਸਾਂ। ਇਹ ਜ਼ਿੱਦ ਫੜੀ ਕਰੀ ਕਰਨੀ ਹੈ ਤਾਂ ਇਹਦ ਕੀ ਕਰਨੀ ਹੈ? ਮੇਰੇ ਕੋਲ ਤਾਂ ਗਾਂ ਖੜੀ ਨੇ, ਉਹ ਮੈਂ ਆਪ ਕਰਨੀ ਹੈ, ਤੁਸੀਂ ਕਿਸੇ ਹੋਰ ਪਾਸੋਂ ਪਤਾ ਕਰ ਲਓ। ਚਾਚਾ ਫਲਕ ਸ਼ੇਰ ਸਾਨੂੰ ਕਿਦਾਂ ਹੋਰ ਉਹ ਹਿੱਸਾ ਲੱਭਦਾ ਤੇ ਤੇਰੇ ਕੋਲ ਕਿਉਂ ਆਉਣਾ? ਹਾ ਹੁਣ ਚਾਚੇ ਕੋਲ ਨਹੀਂ ਜਾਨਵਰ ਹੈ ਤਾਂ ਹੁਣ ਉਹ ਆਪ ਬਣ ਜਾਵੇ ਗਾਂ, ਉਹਦੇ ਕੋਲ ਖੜੀ ਆ, ਉਹ ਪਿਆ ਨਾ ਮੈਂ ਸਾਰੀ ਆਪ ਕਰਨੀ ਹੈ। ਤੂੰ ਚੁੱਪ ਕਰਕੇ ਬਹੁ, ਤੂੰ ਚਾਹੁੰਦਾ ਨਹੀਂ ਵੀ ਆਪਾਂ ਇਹਦੀ ਹਿੱਸਾ ਰੱਖੀਏ? ਉਹ ਮੈਂ ਨਾ ਚਾਹੁੰਦਾ ਹੁੰਦਾ ਤਾਂ ਮੈਂ ਘਰੋਂ ਟੋਰ ਕੇ ਇੱਦਾਂ ਤਾਂ ਕਹੂੰਦਾ ਸੀ। ਤੂੰ ਚੁੱਪ ਕਰਕੇ ਬਹੁ ਚਾਚਾ, ਤੇਰੀ ਬੜੀ ਮਿਹਰਬਾਨੀ ਸਾਨੂੰ ਕਿਦਾਂ ਹਿੱਸਾ ਲੱਭ ਕੇ ਦੇ, ਭਾਵੇਂ ਐਸਾ ਗਾਂ ਚ ਹੀ ਦੇ। ਕਾਕੀ ਗਾਂ ਚ ਤਾਂ ਮੈਂ ਹਿੱਸਾ ਕੋਈ ਨਹੀਂ ਦੇਣਾ, ਲੇਕਿਨ ਬਾਹਰੋਂ ਤੁਹਾਨੂੰ ਕੋਈ ਬੱਕਰਾ ਲੱਭ ਦੇਣਾ। ਚਾਚਾ ਫਲਕ ਸ਼ੇਰ ਇਹ ਤਾਂ ਬੜੀ ਚੰਗੀ ਗੱਲ ਹੈ, ਸਾਨੂੰ ਬੱਕਰਾ ਲੱਭ ਦੇ। ਠੀਕ ਹੈ, ਮੈਂ ਬੱਕਰਾ ਲੱਭ ਦੇਣਾ। ਚਾਚਾ ਲੱਭੀ ਬੱਕਰਾ ਕਿਤਨੇ ਅਕਤਾ ਹੈ? ਬੱਕਰਾ ਲੱਭ ਜਾਸੀ ਕੋਈ 70-80 ਦੇ ਨੇੜੇ। ਨਾ ਨਾ ਚਾਚਾ, ਮੇਰੀ ਇਤਨੀ ਗੁਜਾਇਸ਼ ਕਾਇ ਨਹੀਂ, ਮੈਂ ਤਾਂ ਕਿ ਕੋਈ 15-20 ਹਜ਼ਾਰ ਤੇ ਲੱਭ ਜਾਂਦਾ ਤਾਂ ਮੈਂ ਲਾ ਲਵਾਂ। ਕਮਲਾ ਨਹੀਂ ਤਾਂ 15-20 ਹਜ਼ਾਰ ਦਾ ਬੱਕਰਾ ਹੁੰਦਾ ਪਿਆ, ਉਹ ਦੌਰ ਗੁਜ਼ਰ ਗਏ ਹਨ। ਹੁਣ ਤਾਂ ਜਿਹੜਾ ਚੰਗਾ ਬੱਕਰਾ ਹੈ ਨਾ, 1.5-2 ਲੱਖ ਦਾ ਮਿਲਦਾ ਪਿਆ। ਚਾਚਾ ਸਾਨੂੰ ਕੋਈ ਥੋੜੇ ਬਹੁਤੇ ਪੈਸੇ ਵਾਲਾ ਲੱਭ ਦੇ, ਸਾਡੀ ਇਤਨੀ ਜੇਬ ਇਜਾਜ਼ਤ ਨਹੀਂ ਦਿੰਦੀ। ਉਹ ਕਮਲੇ ਦੇ ਆ, ਮੈਂ ਕਿਹੜਾ ਬੱਕਰਾ ਘਰੋਂ ਦੇਣਾ, ਬਾਹਰੋਂ ਲੱਭ ਕੇ ਦੇਣਾ, ਤੇ ਜਿਹੜਾ ਬਾਹਰੋਂ ਲੱਭਣਾ ਹੈਗਾ ਨਾ, ਉਹ 70-80 ਤੋਂ ਘੱਟ ਨਹੀਂ ਲੱਭਣਾ। ਲਾਈ ਲਾ ਕੇ ਸੁਣ ਲੈ ਰੇਟ। ਚਲੋ ਠੀਕ ਹੈ ਚਾਚਾ, ਮੁੜ ਜਾਂਦੇ ਹਾਂ ਅਸੀਂ। ਮੈਨੂੰ ਲੱਗਦਾ ਐਦ ਕੀ ਕੁਰਬਾਨੀ ਸਾਡੇ ਨਸੀਬ ਵਿੱਚ ਕੋਈ ਨਹੀਂ। ਚੱਲ ਹੋਰ ਸੁਣਾ ਸੰਮੀ, ਕੀ ਹਾਲ ਹੈ? ਠੀਕ ਹੈ? ਮੈਂ ਠੀਕ ਠਾਕ ਆ। ਅੱਛਾ ਮੇਰੀ ਗੱਲ ਸੁਣ, ਈਦ ਪੜ੍ਹ ਕੇ ਨਾ ਤੇ ਸਿੱਧਾ ਮੇਰੇ ਘਰ ਆਣਾ ਈ ਤੂੰ। ਈਦ ਪੜ੍ਹਨ ਆਪੇ ਇਕੱਠੀਆਂ ਜਾਵਾਂਗੀਆਂ। ਚੱਲ ਇਹ ਵੀ ਗੱਲ ਠੀਕ ਹੈ। ਆਪਾਂ ਇੱਕ ਮਸੀਹ ਤੇ ਈਦ ਪੜ੍ਹ ਲੈ। ਇਨਸ਼ਾਅੱਲਾ ਇਨਸ਼ਾਅੱਲਾ। ਅਸਲਾਮ ਅਲੈਕੁਮ ਚਾਚਾ ਜੀ, ਕੀ ਹਾਲ ਚਾਲ ਹੈ? ਠੀਕ ਹੋ? ਵਾਲੇਕੁਮ ਸਲਾਮ। ਇੱਕ ਗੱਲ ਤਾਂ ਦੱਸ ਜੱਟੀ। ਹਾਂਜੀ। ਤੂੰ ਮੈਨੂੰ ਚਾਚਾ ਕਹਿੰਦੀ ਹੈ ਤੇ ਕੁੱਕੀ ਮੈਨੂੰ ਭਾਈ ਕਹਿੰਦਾ? ਉਹ ਦਰਸਲ ਚਾਚਾ ਪਤਾ ਕੀ ਵਜ੍ਹਾ ਹੈਗੀ ਕਿ ਇਹ ਨੇ ਮੇਰੇ ਤੋਂ ਵੱਡੀ ਉਮਰ ਦੇ ਤੇ ਮੈਂ ਜ਼ਰਾ ਛੋਟੀ ਉਮਰ ਦੀ ਤੇ ਇਹਦੇ ਨਾਲ ਵਿਆਹ ਹੀ ਗਈ ਹੈ, ਇਸ ਲਈ ਮੈਂ ਤਾਂ ਹੁਣ ਤੁਹਾਨੂੰ ਚਾਚਾ ਹੀ ਕਹਿਣਾ ਹੈ। ਅੱਛਾ ਅੱਛਾ ਅੱਛਾ। ਹੁਕਮ ਕਰ ਭਾਈ, ਕਿਵੇਂ ਆਇਆ? ਹਿੱਸੇ ਦੀ ਪਰ ਆਇਆ ਸੀ। ਹਿੱਸੇ ਪਰੋਂ? ਹਿੱਸਾ ਤਾਂ ਇਸ ਦਫਾ ਮੈਂ ਕਿਸੇ ਦਾ ਨਹੀਂ ਰੱਖਣਾ, ਮੈਂ ਇਕੱਲੇ ਕੁਰਬਾਨੀ ਕਰਨੀ। ਉਹ ਬਾਈ ਫਲਕ ਸ਼ੇਰ, ਸਾਡਾ ਹਿੱਸਾ ਰੱਖ ਲਓ, ਅਸੀਂ ਵੀ ਮਾੜੇ ਬੰਦੇ ਆ, ਤੁਹਾਨੂੰ ਸਵਾਬ ਦੇਸੀ। ਹਾਂ ਚਾਚਾ ਜੀ, ਚਲੋ ਮੇਰੇ ਮੂੰਹ ਨਹੀਂ ਰੱਖ ਲਵੋ। ਜੱਟੀ ਮੇਰੀ ਦੀ ਗੱਲ ਸਮਝਣ ਦੀ ਕੋਸ਼ਿਸ਼ ਕਰੋ, ਤੁਸੀਂ ਬਾਹਰ ਕਿਸੇ ਦੇ ਨਾਲ ਹਿੱਸਾ ਰੱਖ ਲਓ, ਇਸ ਦਫਾ ਮੇਰੇ ਕੋਲ ਨਹੀਂ ਗੁੰਜਾਇਸ਼ ਹੈਗੀ ਤੁਹਾਡਾ ਹਿੱਸਾ ਰੱਖਣ ਦੀ, ਪਿਛਲੀ ਦਫਾ ਮੈਂ ਤੁਹਾਡਾ ਹਿੱਸਾ ਨਹੀਂ ਰੱਖਿਆ ਸੀ ਭਲਾ। ਠੀਕ ਹੈ ਚਾਚਾ, ਤੁਹਾਡੀ ਮਰਜ਼ੀ, ਅਸੀਂ ਤਾਂ ਐਸੇ ਹੀ ਆਸ ਤੇ ਆਏ ਹੈਗੇ ਸੀ ਕਿ ਚਲੋ ਸਾਡਾ ਵੀ ਹਿੱਸਾ ਰੱਖ ਲੈਣਗੇ। ਚਲੋ ਐਤਕੀ ਅਸੀਂ ਕੁਰਬਾਨੀ ਨਹੀਂ ਦੇਵਾਂਗੇ ਫਿਰ। ਚਲੋ ਠੀਕ ਹੈ, ਚੱਲਦੇ ਹਾਂ ਜੀ, ਅੱਲਾ ਵਾਰਿਸ ਹੈ ਸਾਡਾ ਵੀ। ਅਸਲਾਮ ਅਲੈਕੁਮ ਚਾਚੀ। ਵਾਲੇਕੁਮ ਸਲਾਮ। ਤੇ ਕਿਦਾ ਗਿਆ ਮੇਰੀ ਦੀ? ਚਾਚੀ ਤੁਹਾਡੇ ਅੱਲੇ ਗਿਆ ਹੈ। ਖੈਰੀ ਗਿਆ? ਅਮਾ ਖੈਰੀ ਗਿਆ ਤੇ ਅਸੀਂ ਕਰੂਆ ਸੇ ਕੁਰਬਾਨੀ ਤੇ ਅਸਾਂ ਕਿਹਾ ਚਾਚੇ ਫਲਕ ਸ਼ੇਰ ਕੋਲ ਜਾਂਦੇ ਹਾਂ, ਕੋਈ ਛੋਟਾ ਮੋਟਾ ਸਾਨੂੰ ਜਾਨਵਰ ਲੱਭ ਦੇ ਸੀ। ਉਹ ਅਸਾਂ ਕਿਹਾ ਛੋਟਾ ਮੋਟਾ ਜਾਨਵਰ ਕੋਈ ਨਹੀਂ, 70-80 ਹਜ਼ਾਰ ਰੁਪਏ ਤੱਕ ਬੱਕਰੇ ਹਨ। ਮੈਂ ਕਿਹਾ ਇੰਨੀ ਸਾਡੀ ਤਾਂ ਗੁਜਾਇਸ਼ ਨਹੀਂ। ਉਹ ਅਸਾਂ ਕਿਹਾ ਮੇਰੇ ਕੋਲ ਖਲੋਤੀ ਗਾਂ, ਪਰ ਉਹ ਮੈਂ ਸਾਰੀ ਆਪ ਕਰਨੀ ਹੈ। ਕੋਈ ਗੱਲ ਨਹੀਂ ਮੇਰਾ ਬੋਧਰ, ਤੁਹਾਨੂੰ ਉਦੋਂ ਨਾ ਨਾ ਮਿਲਿਆ ਤੇ ਤੁਸੀਂ ਬਾਹਰੋਂ ਕਿਦੋਂ ਬੱਕਰਾ ਛਤਰਾ ਵੇਖ ਲਵੋ। ਚਾਚੀ ਤੈਨੂੰ ਦੱਸੀ ਤੇ ਜਾਂਦੇ ਆ ਵੀ ਸਾਡੀ ਇਤਨੀ ਜਾਨ ਨਹੀਂ ਕੱਢਦੀ, ਬੱਕਰਾ ਛਤਰਾ ਬਹੁ ਮੰਗਾ ਹੈ। ਅਮਾ ਸਾਡੇ ਕੋਲ ਇਤਨੇ ਪੈਸੇ ਹੁੰਦੇ ਨਾ ਤਾਂ ਮੈਂ ਆਪ ਜਾ ਕੇ ਮੰਡੀ 'ਚ ਵੱਡਾ ਜਾਨਵਰ ਲੈ ਲਵਾਂ ਸੇ। ਤੂੰ ਐਂ ਕਰ, ਚਾਚੇ ਫਲਕ ਸ਼ੇਰ ਨਾਲ ਕੋਈ ਗੱਲ ਕਰ ਤੇ ਮੁੜ ਸਾਨੂੰ ਦੱਸ। ਮੈਂ ਜਾਣੀ ਆ ਤੇ ਤੇਰੇ ਚਾਚੇ ਨਾਲ ਜਾ ਕੇ ਗੱਲ ਕਰਨੀ ਆ, ਜਿੰਨੇ ਹਿੱਸੇ ਹੋਵਣ ਸਵਾਬ ਹੁੰਦਾ ਹੈ। ਠੀਕ ਹੈ ਚਾਚੀ, ਤੇਰੀ ਬੜੀ ਮਿਹਰਬਾਨੀ, ਅੱਲਾ ਤੇਰੀ ਜ਼ਿੰਦਗੀ ਕਰੇ। ਤੁਸੀਂ ਜਾ ਤੇ ਮੈਂ ਤੇਰੇ ਚਾਚੇ ਨਾਲ ਗੱਲ ਕਰਕੇ ਤੇ ਮੈਂ ਤੁਹਾਨੂੰ ਦੱਸ ਦੇਸਾਂ। ਚੰਗਾ ਮਾਸੀ। ਠੀਕ ਹੈ ਚਾਚੀ। ਫਲਕ ਸ਼ੇਰਾ, ਹਾਂ ਐਦਕੀ ਕੁਰਬਾਨੀ ਤੂੰ ਕੱਲਾ ਦੇਉਂਗੇ? ਹਾਂ ਕੱਲਾ ਦੇਉਂਗਾ। ਇਹ ਕੰਮ ਨਾ ਕਰੋ, ਆਪਣੇ ਪਿੰਡ ਦੇ ਸਾਰੇ ਗਰੀਬ ਐ ਤੂੰ ਉਹਨਾਂ ਨੂੰ ਨਾ ਰੱਖ ਲੈ, ਸਵਾਬ ਹੁੰਦਾ ਹੈ। ਸਾਬਰਾ ਇਹ ਗੱਲ ਤਾਂ ਮੈਂ ਸੋਚਦਾ ਪਿਆ, ਅੱਗੇ ਕੁੱਕੀ ਤੇ ਸ਼ੌਕੀ ਹੋਰੀ ਵੀ ਆਏ ਨੇ, ਮੈਂ ਉਹਨਾਂ ਨੂੰ ਜਵਾਬ ਦੇ ਬੈਠਾ। ਹੁਣ ਇਹ ਕਾਰੋ ਜਵਾਬ ਨਾ ਦੇ, ਉਹਨਾਂ ਨੂੰ ਸੱਦ ਲਾ ਤੇ ਨਾ ਰਲਾ ਲਾ, ਓੜਕ ਭਲੇ ਦਾ ਭਲਾ ਹੀ। ਚਲ ਠੀਕ ਹੈ ਸਾਬਰਾ, ਉਹਨਾਂ ਨੂੰ ਸੱਦ ਕੇ ਲੈ ਆ ਤੇ ਮੈਂ ਇੱਥੇ ਫਿਰ ਬਹਿਣਾ। ਮੈਂ ਸੱਦ ਕੇ ਲਾਉਂਦੀ ਸਾਰਿਆਂ ਨੂੰ। ਆਪਾਂ ਜਦੋਂ ਕੱਲੇ ਚ ਕੁਰਬਾਨੀ ਕਰਦੇ ਪਏ ਆ ਤੇ ਕਿਹੜੀ ਲੋੜ ਬਣੀ ਖਲੋਤੀ ਸਾਰੇ ਪਿੰਡ ਨੂੰ ਨਾਲ ਰਾਵਣ ਦੀ? ਤੂੰ ਚੁੱਪ ਕਰਕੇ ਖੜੋ, ਘਣਾ ਸਿਆਣਾ ਨਾ ਬਣ। ਮੈਂ ਚੁੱਪ ਕਰਕੇ ਖੜਵਾ, ਘਣਾ ਸਿਆਣਾ ਨਾ ਬਣਾ? ਮੈਨੂੰ ਨਾ ਗੱਲ ਕਰਨ ਦੇ ਪਿਆ, ਮੈਨੂੰ ਬੰਦਿਆਂ ਚ ਨਾ ਗਿਣਿਆ। ਯਾਰ ਜਦੋਂ ਅਸੀਂ ਗੱਲ ਕਰਦੇ ਪਏ ਤੈਨੂੰ ਵਿੱਚ ਬੋਲਣ ਦੀ ਕਿਹੜੀ ਲੋੜ ਹੈ? ਹਾਂ ਤੂੰ ਵੀ ਹੁਣ ਉਹਦੇ ਨਾਲ ਰਲ ਜਾ, ਇਹਦੇ ਨਾਲ ਮੱਝ ਤੇ ਹੋਰ ਤੇ ਜੰਮ ਪਾਉਂਦਾ ਚੰਗਾ। ਅੱਛਾ ਕਿਹੜੀ ਗਾਂ ਦੱਸੋ? ਇਹ ਗਾਂ ਯਾਰ, ਸ਼ੌਕੀ ਵੇਖ ਤਸੱਲੀ ਨਾਲ ਯਾਰ, ਮੈਂ ਹੋਰ ਜਾਨਵਰ ਆ। ਉਹ ਬਾਹਰ ਛੱਡ ਦੇ ਤੂੰ ਵੇਖ ਚੰਗੀ ਤਰ੍ਹਾਂ ਨਾਲ। ਹਾਂ ਵੇਖ ਲਈਏ ਚਾਚਾ ਫਲਕ ਕੀ ਰਹਿੰਦੇ, ਕਿਤਨੇ ਪੈਸੇ ਇਹਦਾ ਹੈ ਜੀ? 1.5 ਲੱਖ ਰੁਪਏ।
चाचा फलक शेर आपा इनकी कुर्बानी करनी अल्लाह दे राह ते जावनी है, तू कोई बंदी जुड़ दी गल कर। यार मैं आप दे हिसाब ना रेट सही दस्या है, तुहानू अगर ज्यादा लगता पे ਤੁਸੀਂ ਦੱਸ ਦਿਓ ਕਿੰਨਾ ਹੋਣਾ ਚਾਹੀਦਾ। ਨਹੀਂ ਤਾਂ 50 ਰੁਪਈਆਂ ਵਾਲੀ ਜਿਹੜੀ ਕਿਸਮਤ ਪੂਰੀ ਆਪਾਂ ਬਣਾ ਲੈਨੇ ਆ 50 ਰੁਪਈਆਂ 'ਚ ਗਾਂ ਲੈ ਜਾਓ। ਯਾਰ ਰਮਜ਼ੀ ਅਸੀਂ ਐਵੇਂ ਵੀ ਨਹੀਂ ਤੁਹਾਨੂੰ ਆਖਨੇ ਆ ਵੀ ਸਾਨੂੰ ਐਵੇਂ ਛੱਡ ਕੇ ਦਿਓ ਚਾ, ਜਿੰਨੇ ਪੈਸਿਆਂ ਦੀ ਹੈ ਨਾ ਤੁਸੀਂ ਉਤਨੇ ਪੈਸੇ ਸਾਡੇ ਕੋਲ ਲਓ। ਪਤਾ ਖੇਰਾ ਕਿ ਮੇਰੀ ਮਨ ਹੈ ਤੇ ਮੁੱਲ ਉਹਨਾਂ ਦੀ ਮਰਜ਼ੀ ਦਾ ਪਾਵਣ ਦੇ ਉਹਨਾਂ ਨੂੰ। ਚਲੋ ਠੀਕ ਹੈ, ਆਦੀ ਮਰਜ਼ੀ ਦਾ ਮੁੱਲ ਦੱਸੋ ਭਾਈ। ਸਾਡੀ ਮਰਜ਼ੀ ਦਾ ਦੱਸ ਬਈ ਚਾਚਾ ਕੂਕੀ ਗਾਂ ਕਿੰਨੇ ਦੀ ਹੋਣੀ ਚਾਹੀਦੀ ਹੈ? ਇਹ ਗਾਂ ਮੀਆਂ 50,000 ਦੀ। ਚਲੋ ਕਰ ਲਓ ਗਿਓ ਨੂੰ ਬੰਡਾ। ਹਾਂ ਹਾਏ ਸਾਬਰਾ, ਜਾਂ ਤਾਂ ਰੇਟ ਲਵਾਣਾ ਨਹੀਂ ਸੀ, ਜੇਕਰ ਲਵਾਇਆ ਹੈ ਤਾਂ ਹੁਣੇ 50 ਦੀ ਹੈ। ਸੋ ਜੀ ਮੁਬਾਰਕ ਹੋਵੇ, ਹਿੱਸਾ ਬਣ ਗਿਆ ਸਾਰਾ। ਸਹਿਰ ਮੁਬਾਰਕ ਹੋਵੇ। ਦਿਓ ਪੈਸੇ ਬਿਆਨਾ ਨਿਸ਼ਾਨਾ ਦਿਓ। ਜਾਨਾ ਇਹਦਾ ਬੰਨਾ ਹੈ 3150 ਰੁਪਈਆ। ਚਾਚਾ ਫਲਕ ਯਾਰ ਆ ਮੇਰੇ ਕੋਲ 5000 ਰੁਪਈਆ ਹੈ, ਬਾਕੀ 2150 ਰੁਪਈਆ ਤੈਨੂੰ ਹੀ ਦਾਰ ਦੇ ਦਿੱਤਾ। ਠੀਕ ਤੂੰ ਵੀ ਦੇ ਜਾ ਆਪਣਾ ਵੀ। ਚਲਾਓ ਚਲੀਏ ਹੁਣ। ਠੀਕ ਹੈ ਚਾਚਾ ਫਲਕ ਯਾਰ, ਇਹ ਗਾਂ ਹੁਣ ਸਾਡੀ ਹੋ ਕੇ ਖਲੀ ਹੈ। ਠੀਕ ਹੈ ਜਨਾਬ, ਜਾਓ ਆ ਜਾ ਜੀ। ਮੈਨੂੰ ਨਾ 80,000 ਰੁਪਈਏ ਦੀ ਬੜੀ ਲੋੜ, ਬੜੀ ਖੋਤੀ ਹੈ, ਤੇਰੀ ਬੜੀ ਮਿਹਰਬਾਨੀ, 80,000 ਰੁਪਈਆ ਮੈਨੂੰ ਦੇ। ਪੁੱਤਰ ਆਪ ਕਮਾਈ ਕਰ, 80,000 ਦੀ ਜਗ੍ਹਾ ਤੇ ਨਾ ਭਾਵੇਂ 1,00,000 ਰੁਪਈਆ ਖਰਚ ਕਰ ਲਵੀ। ਕਦੀ ਕੰਮ ਕਾਰ ਕੀਤਾ ਈ ਘਰ ਨੂੰ ਜਾੜਾ ਗੱਤੀ ਰੱਖਣਾ ਹੈ, ਪਿਓ ਤੇਰਾ ਕਰ ਕੇ ਵਪਾਰ ਤੇ ਪੈਸੇ ਕਮਾ ਤੇ ਸਾਨੂੰ ਵੀ ਦੇ ਤੇ ਆਪ ਵੀ ਖਾ। ਚਲੋ ਠੀਕ ਹੈ, ਆਪਾਂ ਵਪਾਰ ਦਾ ਕੰਮ ਸ਼ੁਰੂ ਕਰ ਲੈਣਾ, ਲੇਕਿਨ ਇਹ ਗੱਲ ਮੇਰੀ ਅੰਮਾ ਦੇ ਨਜ਼ਰ ਰੱਖ ਲਵੇਂ, ਮੈਂ ਵਪਾਰ ਕਰਨਾ ਤੇ ਐਂ ਵਪਾਰ ਕਰਨਾ ਕਿ ਮੁਨਾਫਾ ਹੋਵੇ। ਅੱਬੇ ਤੇਰਾ ਘਾਟਾ ਖਾ ਕੇ ਨਹੀਂ ਖੜੋਤਾ ਹੋਇਆ, 2,50,000 ਦੀ ਗਾਂ ਜਿਹੜੀ ਤੁਸੀਂ 50,000 ਦਿੱਤੀ ਖੜੋਤੇ ਨੇ। ਯਾਰ ਜਗ੍ਹਾ ਵੇਖਣੀ ਹੁੰਦੀ ਹੈ। ਜਗ੍ਹਾ ਮੈਂ ਨਹੀਂ ਵੇਖਣੀ, ਮੈਂ ਤਾਂ ਸਿਰਫ ਰੁਪਈਏ ਵੇਖਣੇ ਨੇ ਤੇ ਕਾਰੋਬਾਰ ਨੂੰ ਉਤਾਰਾ ਲੈ ਕੇ ਜਾਣਾ। ਸੁਗਰੀ ਬਹਿਣ ਮੈਂ ਵੇਖੀ ਖੜਾ, ਰਮਜ਼ੀ ਆਪਾਂ ਨੂੰ ਗੇੜਾ ਦੇ ਗਿਆ, ਉਸ ਪੈਸੇ ਕੋ ਨਹੀਂ ਦੇਵਣੇ, ਹੁਣ ਮੈਂ ਫਦੀ ਸਾਂ। ਉਹ ਮੇਰਾ ਭਰਾ ਤੂੰ ਨਹੀਂ ਫਦੀਨਾ ਹੈ ਕਿ ਰਮਜ਼ੀ ਆ ਜਾਂਦਾ ਹੈ ਕਿ ਉਹ ਪੈਸੇ ਦੇਸੀ ਕਿਉਂ ਨਾ ਦੇਵੇ ਪਿਆ, ਤੇ ਮੈਂ ਸ਼ਾਮੀ ਪੈਸੇ ਘਰੇ ਲੈ ਕੇ ਆ ਜਾ ਸਾਂ, ਤੂੰ ਹੁਣ ਜਾ ਕੋਈ ਵੇਖਦਾ ਤੇ ਮੈਂ ਫਦੀ ਦੱਸੀ। ਚਲੋ ਮੈਨੂੰ ਬੂਆ ਤਾਂ ਲਗਾ। ਚਲ ਆ ਬੂਆ ਲਗਾਵਾਂ। ਜੀ ਮੈਂ ਚੰਗਾ ਕੀਤਾ ਜਿਹੜਾ ਵਪਾਰੀ ਲੈ ਕੇ ਆ ਗਿਆ। ਰਮਜ਼ੀ ਕਿਹਦੇ ਗਿਆ ਹੀ ਹੈ? ਉਹ ਵਪਾਰੀ ਲਵਣ ਗਿਆ, ਆਸੂਆ ਗਾਂ ਵੇਚੂ। ਹਾਂ ਮੇਰੇ ਹਿਸਾਬ ਦੇ ਵਿੱਚ 2,00,000 ਰੁਪਏ ਦੀ ਹੈ। ਇੱਕੋ ਗੱਲ ਕਰਾਂ ਜੀ? ਇੱਕੋ ਗੱਲ ਕਰੋ। 1,70,000 ਦੇਣਾ ਜੀ ਮੈਨੂੰ ਤੁਹਾਡਾ। 1,70,000 ਚੱਲ ਮੁੱਕ ਗਈ, ਆ ਜਾਓ ਲੈ ਲਓ ਪੈਸੇ, ਛੱਡ ਦਿਓ ਗਾਂ। ਵਾਹ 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 ਰਮਜੀ ਵਾਹ, ਤੇਰੇ ਮੂੰਹ ਚੋਂ ਰੱਫੂ ਚੱਲਣ ਲੱਗ ਪਈਆਂ ਨੇ, ਖੋਤੇ ਦੇ ਮੂੰਹ ਵਾਲੇ। 80,000 ਰੁਪਈਆ ਤੇ ਵਿਚਾਰਾ ਜਾਵੇ ਬਾਹਰ। ਇਹ ਗਾਂ ਕਿਤੇ ਲੈ ਕੇ ਜਾ ਰਹੇ ਜੀ? ਇਹ ਅਸੀਂ ਮੁੱਲ ਲਈ ਤੇਰੇ ਪੁੱਤਰ ਤੋਂ। ਗਾਂ ਮੇਰੀ ਹੈ, ਮੇਰੇ ਪੁੱਤਰ ਕੋਲ ਕਿਵੇਂ ਲਈ ਤੁਸੀਂ? ਚੌਧਰੀ ਸਾਹਿਬ ਸਾਨੂੰ ਇਸ ਗੱਲ ਦਾ ਨਹੀਂ ਪਤਾ, ਤੇਰੇ ਪੁੱਤਰ ਨੂੰ 1,70,000 ਅਸੀਂ ਦਿੱਤੀ ਹੁੰਦੇ ਆ, ਤੇਰੀ ਗਾਂ ਜਾਂ ਤੇਰੇ ਪੁੱਤਰ ਦੀ ਇਸ ਤਾਂ ਪੈਸੇ ਭਰੇ ਨੇ। ਇਹ ਗਾਂ ਕਿੱਲੇ ਤੇ ਬੰਨੋ ਤੇ ਮੈਂ ਤੁਹਾਨੂੰ ਪੈਸੇ ਵਾਪਸ ਲੈ ਕੇ ਦੇਣਾ। ਠੀਕ ਹੈ ਚੌਧਰੀ ਸਾਹਿਬ, ਅਸੀਂ ਬੰਨ ਦੇਣੇ ਆ ਤੇ ਪੁੱਤਰ ਤੋਂ ਪੈਸੇ ਲੈ ਕੇ ਦੇ ਦੇ। ਐਵੇਂ ਗਾਂ ਜੋ ਸਾਹਿਬ ਬਣ ਦਈਏ, 1,70,000 ਦਿੱਤਾ ਤੇ 1,70,000 ਨਾਲ ਲੱਗੇਗਾ ਤਾਂ ਬੰਨਣੇ ਵਾਪਸ ਅਸੀਂ। ਤੁਸੀਂ ਮੀਆਂ ਜਾਓ, ਤੁਹਾਡਾ ਕੋਈ ਕਸੂਰ ਨਹੀਂ, ਇਹ ਸਾਰਾ ਕਸੂਰ ਮੇਰੇ ਪੁੱਤਰ ਦਾ। ਜਾ ਮਣ ਪੁੱਤਰ ਦੀਆਂ ਲੱਤਾਂ ਪਾਣ, ਸਾਨੂੰ ਮਣ ਇੱਥੇ ਕਿਉਂ ਦੁੱਖ ਤੇ ਰੋਕੀ ਖੜਾ? ਬਿਜਲੀ ਕੋਈ ਨੀ, ਤੂੰ ਬਖਿਆ ਆਪਣਾ, ਦੱਸ ਕੀ ਹੈ? ਮੈਂ ਬਖਣਾ ਨੀ ਤੇ ਹੋਰ ਕੀ ਹੈ, ਕੁਰਬਾਨੀ ਵਾਲੀ ਗਾਂ ਕਿਹਨੂੰ ਵੇਚੀ? ਓ ਚੀਮੇ ਦੇ ਨਾਲ ਵਪਾਰੀ ਆਇਆ ਹਾ, ਉਹਨੂੰ ਵੇਚੀ ਹੈ। ਇਹ ਤੈਨੂੰ ਕੋਈ ਨੀ ਪਤਾ ਸੀ ਵੀ ਮੈਂ ਉਹ ਕੁਰਬਾਨੀ ਦੀ ਗਾਂ ਰੱਖੀ ਹੋਈ ਸੀ, ਕਿਉਂ ਵੇਚੀ? ਓਏ ਅੱਬਾ, ਸਾਰੀ ਜ਼ਿੰਦਗੀ ਤੋਂ ਵਪਾਰ ਕੀਤਾ ਪਰ ਤੈਨੂੰ ਚੱਜ ਨਾ ਆਇਆ, ਹੁਣ ਚੰਗੀ ਬੜੀ ਐਡੀ ਸੋਹਣੀ ਗਾਂ ਹੈ ਜਿਹਦਾ ਰੇਟ ਤੂੰ 50,000 ਲਵਾਈ ਖਲੋਤਾ ਹੈ, ਮੈਂ ਉਹ ਗਾਂ 1,70,000 ਦੀ ਵੇਚੀ ਹੈ। ਚਾ ਓ ਜਾ ਬੇਵਕੂਫਾ,
ਉਹ ਮੈਂ ਤਾਂ ਤਾਂ ਸਸਤੀ ਵੇਚੀ ਆਈ ਵੀ ਸਾਰੇ ਗਰੀਬ ਲੋਕ ਹਨ ਥੋੜੇ ਥੋੜੇ ਪੈਸੇ ਪਾ ਕੇ ਤੇ ਆਦੀ ਉਹ ਕੁਰਬਾਨੀ ਕਰ ਲਏ ਸਨ ਮੈਂ ਨਾਲੇ ਉਹਨਾਂ ਗਰੀਬਾਂ ਦੀ ਕੁਰਬਾਨੀ ਹੋ ਜਾਵੇ ਆ ਤੇ ਨਾਲੇ ਆਪਣਾ ਉਹਨਾਂ ਤੇ ਸਾਨ ਹੀ ਨਾ ਹੋਵੇ ਆ ਆ ਹੁਣ ਮੈਨੂੰ ਸਮਝ ਆਈ ਏ ਤੇ ਤੁਸੀਂ ਕਿਵੇਂ ਕੁਰਬਾਨੀ ਕਰਨਾ ਚਾਹੁੰਦੇ ਆ ਬਹਰਾਲ ਜੋ ਵੀ ਤੁਸੀਂ ਕਰਦੇ ਪਏ ਸਹੀ ਕਰਦੇ ਪਏ ਜਾਂ ਗਲਤ ਕਰਦੇ ਪਏ ਆ 50,000 ਰੁਪਈਆ ਫੜ ਤੇ ਤੂੰ ਮੀਆਂ ਕੋਈ ਗਾਂ ਲੈ ਕੇ 50,000 ਦੀ ਉਹਨਾਂ ਦੇ ਗਰੀਬਾਂ ਦੀ ਕੁਰਬਾਨੀ ਕਰਵਾ ਜਾ 50,000 ਰੁਪਈਆ ਤੇ ਬਾਕੀ ਕਿੱਥੇ ਗਏ ਬਾਕੀ ਮੇਰਾ ਸਾਲਾ ਆਇਆ ਉਹਨੂੰ ਪੈਸੇ ਦੀ ਲੋੜ ਆਈ 80,000 ਮੈਂ ਉਹਨੂੰ ਦੇ ਫਿਰ ਤੂੰ ਤਾਂ ਸਾਲਾ ਰਾਜ਼ੀ ਕਰ ਲਿਆ ਤੇ ਅਸੀਂ ਉਹਨਾਂ ਗਰੀਬਾਂ ਨੂੰ ਵਿਚਾਰਿਆਂ ਨੂੰ ਕੀ ਦਿੱਤਾ ਇਹਨੇ ਗੱਲਾਂ ਤੂੰ ਲਿੱਤਰ ਚੱਲਣਾ ਤੂੰ ਤਾਂ ਬਿਲਾ ਵਜ੍ਹਾ ਮਾਰੀ ਰੱਖਣਾ ਜੇ ਘਾਟਾ ਖਾਵੀਏ ਤਾਂ ਵੀ ਲਿੱਤਰ ਮਾਰਨਾ ਜੇ ਮੁਨਾਫਾ ਕਰੀਏ ਤਾਂ ਵੀ ਲਿੱਤਰ ਖਾਣਾ ਕਲਕ ਸ਼ਰਾ ਮੈਂ ਤੈਨੂੰ ਕੀ ਆਨੀ ਆ ਬਾਉਂ ਨਾ ਸ਼ੋਦਾ ਗਰੀਬਾਂ ਨੂੰ ਕਿੱਥੋਂ ਦਿਸਾਂ ਕੁਰਬਾਨੀ ਵਾਲੀ ਗਾਂ ਉਹਨਾਂ ਨੂੰ ਕਿੱਥੋਂ ਦਿਸਾਂ ਦੂਸਰੀ ਗਾਂ ਦੀ ਕੁਰਬਾਨੀ ਕਰ ਲਈ ਸਾਂ ਉਹ ਦੂਸਰੀ ਗਾਂ ਕਿਹੜੀ ਦੇਉਂ ਮੈਂ ਉਹ ਜੇ ਨਾਲ ਵਾਲੀ ਕਾਲੀ ਹੈ ਨਾ ਉਹ ਦੇ ਦਿੰਨੇ ਤੇ ਬਾਕੀ ਪੈਸੇ ਕਿੱਥੇ ਨੇ ਮੇਰੀ ਜੇਬ ਵਿੱਚ ਔਰ ਲਿਆ ਲੋ ਕਰ ਲੋ ਗੱਲ ਇਹ ਵੀ ਤੈਨੂੰ ਦੇਵਾਂ ਇਹ ਮੇਰੇ ਮੁਨਾਫੇ ਦੇਣ ਐਸੀ ਮਜ਼ੀਦ ਫਨੀ ਵੀਡੀਓਜ਼ ਦੇਖਣ ਕੇ ਲਈ ਹਮਾਰੇ ਚੈਨਲ ਰਚਨਾਵੀ ਟੀਵੀ ਕੋ ਸਬਸਕ੍ਰਾਈਬ ਕਰੇਂ।